साहिवाल से तशरीफ ला चुके हैं, उनके साथ हसन सुया साहब भी तशरीफ ला चुके हैं। तो अभी वो डेरा से निकल पड़े हैं, दो मिनट में पंडाल में वो तशरीफ ला रहे हैं। तो जब वो आए, मेरी गुजारिश है कि साहिवाल से मेहमान आए हैं और बहुत बड़े नाम है सैयद फिदा हुसैन बुखारी का, और आले नबी औलाद अली में से हैं, उनके इस्तकबाल तालियों की गूंज में कीजिएगा। तो मैं गुजारिश करता हूँ कि वो भी जल्दी तशरीफ लाएं। भई हा सरबा सजदा बेली मस्जिद विच, हा सरबा सजदा बेली मस्जिद विच, आका सद कुनकिया कन्नी, जमान उस तेन याद किया जे तेरी काई नहीं मन्नी। जनाब सैयद फिदा हुसैन बुखारी साहब और उनके साथ हसन सुईया और पूरी बाकी टीम, आकिब साहब को भी वेलकम करते हैं, वो याद तशरीफ लाए। दिल किए था ग्राहियों से अली शेर आजिद साहब, जनाब मेरी खास फरमाइश, मेरे दिल की आवाज, जनाब शबीर शाहिद साहिवाल से तशरीफ लाए, हम उनको वेलकम करते हैं। जनाब शबीर शाहिद साहब, जनाब साहिवाल से शबीर शाहिद साहब आए, दिल किए था ग्राहियों से, हम उनको वेलकम करते हैं। जनाब शबीर शाहिद साहब, जनाब शबीर शाह साहब सच्चाई तो तशरीफ लाए हुसैन, जनाब शबीर शाह साहब तो अस्सलाम वालेकुम, हाई सरबा सजदा बेली मस्जिद विच, आका सद कुन किया कन्नी, जनाब फिदा बुखारी साहब की नजर कर सा, हाई सरबा सजदा बेली मस्जिद विच, आका सद कुन किया कन्नी, जमान उस तेन याद किया जै तेरी काई नहीं मन्नी। सोचिया ये भी इबादत है पर घटो भी कोई ना मजबूत नमाज च बन्नी, सोचिया ये भी इबादत है पर घटो भी कोई ना ही मजबूत नमाज च बन्नी, जुत्ती भुल गई बजदे बाकी अख खुल गई खाबा कोई ना चलनी। मेरे मेहमान मैं पता तू आ बखरा गंदे बजाए गुजारे से नहीं नहीं कलाम नहीं भूलते होंगे पर हूं ते गुरबत चुन छे मेरे वर्गा ही गंदा कोई नहीं, पर हूं ते गुरबत चुन छे मेरे वर्गा ही गंदा कोई नहीं। वो दमी उठते मत्थे लगनी है तेन होर ते धंधा ही कोई नहीं, मैनु आज जमान खा गलिया है तेरे नाल दा मंदा ही कोई नहीं, और नैत मेरे घर भुख दिए चुमदियां बाकी लुडन च बंदा ही कोई नहीं। तो जनाब पर हूं ते गुरबत चुन छाते मेरे वर्गा ही धंधा कोई नहीं, दमी उठदिया मत्थे लगनी है तेन हो ते धंधा ही कोई नहीं, मैनु आज जमान खा गलिया है तेरे नाल दा मंदा ही कोई नहीं, नित मेरे घर भुख दिए चुमदियां बाकी लुडन च बंदा ही कोई नहीं। अब आपकी खिदमत में कलाम पेश करने के लिए मैं दावा देता हूँ जहांगीर अहमद साहब को कि वो तशरीफ लाएं और अपने कलाम से नवाजें। जहांगीर अहमद साहब, तो
ਭਾਈ ਨਹੀਂ ਬਵਿੰਦਾ ਮੇਰੀ ਲੱਤ ਤੇ ਤੁਹਾਡੇ ਲੱਤ ਮੈਂ ਤੁਹਾਡੇ ਬੰਦੂਕ ਤੁਹਾਡੇ ਪਾਸੇ ਰੱਖਾਂਗੇ। ਮੁਅੱਜ਼ਜ਼ ਸਾਮਈਨ ਔਰ ਸ਼ੋਰਾ ਕਰਾਮ, ਜਹਾਂਗੀਰ ਅਹਿਮਦ ਦੀ ਤਰਫੋਂ ਅਸਲਾਮ ਅਲੈਕੁਮ। ਉਸਤਾਦ ਜੀ ਇਜਾਜ਼ਤ ਹੈ ਨਾ ਜੀ, ਸ਼ੇਰ ਸੁਣਨੇ ਅਤੇ ਅਗਰ ਲਫ਼ਜ਼ ਚੰਗੇ ਲੱਗੇ ਨਾ ਤਾਂ ਵਾਹ ਵਾਹ ਜ਼ਰੂਰ ਕਰਨਗੇ। ਹੇ ਦਿਲ 'ਚ ਸਿੱਖ ਮਦੀਨੇ ਦੀ ਕਦਾ ਜਾਵਣ ਨਸੀਬੋ ਸੀ। ਹੇ ਦਿਲ 'ਚ ਸਿੱਖ ਮਦੀਨੇ ਦੀ ਕਦਾ ਜਾਵਣ ਨਸੀਬੋ ਸੀ, ਔਰ ਕਦਾ ਦਿਲ ਦੀਆਂ ਖਾਹਿਸ਼ਾਂ ਹਾਲੋ ਸਹਿਣ, ਕਦਾ ਮੰਜ਼ਿਲ ਅਮਰ ਕਰੀਬੋ ਸੀ। ਔਰ ਜਦਾਂ ਚੁੰਮਸਾਂ ਮੈਂ ਜਾਲੀ ਨੂੰ, ਉਹ ਕਿਹੜਾ ਮੰਜ਼ਰ ਅਜੀਬੋ ਸੀ, ਹੁਸਨ ਰੱਬ ਦੀਆਂ ਰਹਿਮਤਾਂ ਮੇਰੇ 'ਤੇ ਵਕਤ ਵਸਦਾ ਬਹਾਦਰ ਤੀਬੋ ਸੀ। ਔਰ ਜਿਹਨੂੰ ਦੁਨੀਆਂ 'ਚ ਮੁਹੱਬਤ ਮੁਸਤਫਾ ਮਿਲ ਗਈ ਹੈ, ਜਿਹਨੂੰ ਦੁਨੀਆਂ 'ਚ ਮੁਹੱਬਤ ਮੁਸਤਫਾ ਮਿਲ ਗਈ ਹੈ, ਸਮਝੋ ਉਹਨੂੰ ਰੱਬ ਦੀ ਰਜ਼ਾ ਮਿਲ ਗਈ ਹੈ, ਜੋ ਦੇ ਕੇ ਵਾਸਤਾ ਪਾਕ ਮੁਹੰਮਦ ਦਾ ਗੱਲ ਮਨਾਵਣ ਦੀ ਅਮਰ ਅਦਾ ਮਿਲ ਗਈ ਹੈ। ਔਰ ਹੋਇਆ ਪੁੱਤਰ ਜਵਾਨ ਕਟੀ ਵਈ ਸੀ, ਸ਼ੁੱਧ ਆਸ ਦਾ ਡੀਵਾ ਬਾਲ ਆਉਂਦਾ ਹੈ। ਹੋਇਆ ਪੁੱਤਰ ਜਵਾਨ ਕਟੀ ਵਈ ਸੀ, ਸ਼ੁੱਧ ਆਸ ਦਾ ਡੀਵਾ ਬਾਲ ਆਉਂਦਾ ਹੈ। ਔਰ ਜੈ ਬਾਈ ਦੀ ਬੁੱਕੇ ਲਿਚ ਅੱਜ ਤੋੜੀ, ਤੱਤੀ ਲੋ ਤੂੰ ਯਾਰ ਸਮਾਲ ਆਉਂਦਾ ਹੈ। ਔਰ ਅੱਜ ਉਸੇ ਦੀਆਂ ਨਾ ਫਰਮਾਨੀਆਂ ਕਰਕੇ ਹੱਥੀ ਆਪ ਤੂੰ ਡੂਡ ਜ਼ਵਾਲ ਆਉਂਦਾ ਹੈ, ਜੋ ਜਿਹੜੇ ਜ਼ਈਫ ਪਿਓ ਤੈਨੂੰ ਬਚਪਨ ਤੂੰ ਮਜ਼ਦੂਰੀਆਂ ਕਰਕੇ ਪਾਲ ਆਉਂਦਾ ਹੈ। ਮਿਹਰਬਾਨੀ ਜੀ, ਕੋਈ ਨਹੀਂ ਸਮਝ ਆਉਂਦੀ ਬਈ। ਉਵੇ ਦੁੱਖੇ ਦੇ ਗਏ ਜ਼ਿਕਰ ਜਿਨ੍ਹਾਂ ਦੇ ਸਾਰੀ ਉਮਰ ਮਕਾਲੀ ਵਤਿਆਂ, ਉਹ ਦੁੱਖੇ ਦੇ ਗਏ ਜ਼ਿਕਰ ਜਿਨ੍ਹਾਂ ਦੇ ਸਾਰੀ ਉਮਰ ਮਕਾਲੀ ਵਤਿਆਂ, ਤੇ ਜਿਹਨੂੰ ਅਮਰ ਮੈਂ ਦਿਲ ਚਾਹ ਰਕਬੇ ਦੀ ਵੇਖੋ ਫਸਲ ਤੇ ਪਾਲੀ ਵਤਿਆਂ। ਔਰ ਸੁੱਖ ਦੀ ਹਿੜਕ ਤੂੰ ਦੁੱਖ ਸਾਰੇ ਜਿਹਦੇ ਸਿਰ ਤੂੰ ਟਾਲੀ ਵਤਿਆਂ, ਆਈ ਵਾਣ ਦੀ ਮੌਸਮ ਸਿਰ ਸੱਟ ਗਏ ਬੱਛੇ ਅੜਕ ਪੰਜਾਲੀ ਵਤਿਆਂ। ਮਿਹਰਬਾਨੀ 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 ਜੀ, ਤੇਰੇ ਨਿਖੜ ਗਿਆ ਮੈਥੋਂ ਕੇ ਪੁੱਛਣਾ ਏ ਕਿਹੜਾ ਹਾਂ ਤੇਰਾ ਦਾ ਬਾਰਾ। ਤੇਰੇ ਨਿਖੜ ਗਿਆ ਮੈਥੋਂ ਕੇ ਪੁੱਛਣਾ ਏ ਕਿਹੜਾ ਹਾਂ ਤੇਰਾ ਦਾ ਬਾਰਾ, ਜੋ ਤੇਰੀ ਮੂਝ ਤੂੰ ਅੱਖੀਆਂ ਅੰਨੀਆਂ ਹਨ ਮੇਰੀ ਉਲਫਤ ਦੇ ਸਰਦਾਰਾ। ਔਰ ਸੋਹਣੇ ਗੁਜ਼ਰੇ ਵੇਲੇ ਮਾਜ਼ੀ ਦੇ ਨਿਤ ਕਰਦੇ ਹਨ ਪ੍ਰਚਾਰਾ, ਜੋ ਤੇਰੇ ਆਇਆ ਸਿਹਤ ਵੱਲ ਹੋ ਗਈ ਤੇਰੀ ਮੂਝ ਦਾ ਫਕਤ ਬੁਖਾਰ। ਮਿਹਰਬਾਨੀ ਜੀ ਮਿਹਰਬਾਨੀ ਜੀ ਮਿਹਰਬਾਨੀ। ਤੇਰੇ ਨਿਖੜ ਗਿਆ ਮੈਥੋਂ ਕੇ ਪੁੱਛਣਾ ਏ ਕਿਹੜਾ ਹਾਂ ਤੇਰਾ ਦਾ ਬਾਰਾ, ਔਰ ਤੇਰੀ ਮੂਝ ਤੂੰ ਅੱਖੀਆਂ ਅੰਨੀਆਂ ਹਨ ਉਹ ਮੇਰੀ ਉਲਫਤ ਦੇ ਸਰਦਾਰਾ। ਔਰ ਸੋਹਣੇ ਗੁਜ਼ਰੇ ਵੇਲੇ ਮਾਜ਼ੀ ਦੇ ਨਿਤ ਕਰਦੇ ਹਨ ਪ੍ਰਚਾਰਾ, ਜੋ ਤੇਰੇ ਆਇਆ ਸਿਹਤ ਵੱਲ ਹੋ ਗਈ ਤੇਰੀ ਮੂਝ ਦਾ ਫਕਤ ਬੁਖਾਰ। ਔਰ ਉਸਤਾਦ ਹਸਨ ਸੋਹੀਏ ਸਾਹਿਬ ਦਾ ਹੁਕਮ ਇੱਕ ਸ਼ੇਰ ਹੈ ਜੀ, ਬਈ ਡਿੱਠਾ ਏ ਅੱਜ ਦਫ਼ਤਰ ਪਟਵਾਰੀ ਦੇ। ਬਾਹਰ ਸ਼ੇਰ ਬਹਾਦਰ ਲੱਖ ਸਾਹਿਬ, ਅਲੀਜ਼ਾ ਚੌਧਰੀ ਸਾਹਿਬ, ਤੁਹਾਡੀ ਨਜ਼ਰ ਦੌੜਾ ਹੈ ਜੀ, ਬਈ ਡਿੱਠਾ ਏ ਅੱਜ ਦਫ਼ਤਰ ਪਟਵਾਰੀ ਦੇ, ਦੀ ਦੈਣ ਇੱਕ ਵੜਦਿਆਂ ਰੋ ਪਈ, ਜੋ ਹਿੱਕੇ ਮਾਂ ਪਿਓ ਦੇ ਫਰਜ਼ੰਦਾਂ ਦੀ ਤਕਸੀਮ ਝਗੜਦਿਆਂ ਰੋ ਪਈ। ਔਰ ਨਾ ਪੁੱਤਰ ਦੇ ਮਜਬੂਰ ਕਲਮ ਚੁੰਡ ਬੋਇੰਦੀ ਕਰਦਿਆਂ ਰੋ ਪਈ, ਦੀਸ਼ੋ ਦੀ ਅਮਰ ਬੇਦਖਲੀ ਦੇ ਇਸਟਾਮ ਨੂੰ ਪੜਦਿਆਂ ਰੋ ਪਈ। ਮਿਹਰਬਾਨੀ ਮਿਹਰਬਾਨੀ ਮਿਹਰਬਾਨੀ। ਡਿੱਠਾ ਅੱਜ ਦਫ਼ਤਰ ਪਟਵਾਰੀ ਦੇ, ਦੀ ਦੇਣ ਇੱਕ ਵੜਦਿਆਂ ਰੋ ਪਈ, ਜੋ ਹਿੱਕੇ ਮਾਂ ਪਿਓ ਦੇ ਫਰਜ਼ੰਦਾਂ ਦੀ ਤਕਸੀਮ ਝਗੜਦਿਆਂ ਰੋ ਪਈ। ਔਰ ਨਾ ਪੁੱਤਰ ਦੇ ਮਜਬੂਰ ਕਲਮ ਚੁੰਡ ਬੋਇੰਦੀ ਕਰਦਿਆਂ ਰੋ ਪਈ, ਦੀਸ਼ੋ ਦੀ ਅਮਰ ਬੇਦਖਲੀ ਦੇ ਇਸਟਾਮ ਨੂੰ ਪੜਦਿਆਂ ਰੋ ਪਈ। ਮਿਹਰਬਾਨੀ ਜੀ। ਔਰ ਅੱਖੀ ਵੇਖਣ ਗੁਜ਼ਰ ਗਰੀਬਾਂ ਦੇ, ਜਿਉਂਦੇ ਭੁੱਖ ਤੇ ਨੰਗ 'ਚ। ਉਸਤਾਦ ਜੀ, ਅੱਖੀ ਵੇਖਣ
ਗੁਜ਼ਰ ਗਰੀਬਾਂ ਦੇ ਇੰਜੋਂ ਦੇ ਬੁੱਖ ਤੇ ਨੰਗ ਵਿੱਚ ਜੂ ਨਿਤ ਸ਼ੋਦਿਆਂ ਭੋਰੇ ਟੁਕਰਾਂ ਦੇ ਸੁੱਕੇ ਬੋੜ ਕੇ ਖਾਵਣੇ ਕੰਗ ਵਿੱਚ ਜੂ ਨਿਤ ਸ਼ੋਦਿਆਂ ਭੋਰੇ ਟੁਕਰਾਂ ਦੇ ਸੁੱਕੇ ਬੋੜ ਕੇ ਖਾਵਣੇ ਕੰਗ ਵਿੱਚ ਔਰ ਹਾੜ ਦੀ ਧੁੱਪ ਵਿੱਚ ਸੜਦਿਆਂ ਵਤਣਾ ਬੁੱਤ ਅਮਰ ਨਰਾਣੇ ਰੰਗ ਵਿੱਚ ਜੂ ਨੰਗੇ ਪੈਰੀਂ ਬਾਲ ਗਰੀਬਾਂ ਦੇ ਜਦਾਂ ਟੁਰਦੇ ਨੇ ਬਾਰ ਬਰੰਗ ਵਿੱਚ ਮਿਹਰਬਾਨੀ ਜੀ ਮਿਹਰਬਾਨੀ ਔਰ ਜਦਾਂ ਬਧਿਆਂ ਰਾਜ ਤਾਂ ਪੱਕਣਾ ਹੀ ਨਹੀਂ ਐਵੇਂ ਮਾਰੀ ਚੱਟਾ ਕੇ ਰੱਖਣਾ ਹੈ ਜਦਾਂ ਬਧਿਆਂ ਰਾਜ ਤਾਂ ਪੱਕਣਾ ਹੀ ਨਹੀਂ ਐਵੇਂ ਮਾਰੀ ਚੱਟਾ ਕੇ ਰੱਖਣਾ ਹੈ ਔਰ ਸਾਡੀ ਗੈਰਤ ਭਰਮ ਦੀ ਕਦਲੀ ਤੇ ਕਿਆਣ ਕੇ ਵੱਟਾ ਕੇ ਰੱਖਣਾ ਹੈ ਔਰ ਜਦਾਂ ਸ਼ੌਕ ਨਹੀਂ ਰੱਖਣਾ ਹੁੱਕੇ ਦਾ ਨੜੀ ਫੁੱਲ ਤੇ ਡੱਟਾ ਕੇ ਰੱਖਣਾ ਹੈ ਜਦਾਂ ਪਿਓ ਨਹੀਂ ਰੱਖਣੀ ਪੱਗ ਸਿਰ ਤੇ ਦੀ ਅਮਰ ਦੁਪੱਟਾ ਕੇ ਰੱਖਣਾ ਮਿਹਰਬਾਨੀ ਮਿਹਰਬਾਨੀ ਤਾਬੇਦਾਰ ਮਿਹਰਬਾਨੀ ਜੀ ਤਾਬੇਦਾਰ ਥੈਂਕ ਯੂ ਅਮਰ ਸਾਹਿਬ ਮਿਹਰਬਾਨੀ ਬਾਕੀ ਵੀ ਦੋਸਤ ਹੈ ਉਹਨਾਂ ਦਾ ਵੀ ਖਿਆਲ ਕਰੋ ਚਲੋ ਜੀ ਵਸਲਾਮ